इस वेले संगत टीवी ते रीबूट पंजाब थ्रू वैल्यू बेस्ड एजुकेशन दा आज दा एपिसोड देख रहे सारे ही दर्शकों नू मेरे वालों प्यार सत्कार ते अदब सहित सत श्री अकाल। मैं हाँ तुहाडा अपना पेशकार बब्बल मटोर। दोस्तों असी एपीसोड अज की तारीख दे विच बाबा इकबाल सिंह जी बड़ूसा वाले वालों चलाए जा रहे विद्यक अदारियां दे विच तुहाडा योगदान पाउण दे लई करदे आ तां जो साडे समाज दे विच कोई भी बच्चा विद्या तों वांझा ना रह सके। दोस्तों झरने नू कोई नहीं राह दिखाउंदा, झरने नू कोई नहीं राह दिखाउंदा, ओह वगदे ने अपनियां मर्जियां नाल। झरने नू कोई नहीं राह दिखाउंदा, ओह वगदे ने अपनियां मर्जियां नाल। बदल जो वरदे ने बन के घटावां, बदल जो वरदे ने बन के घटावां, ओह चढ़दे नहीं किसे अर्जियां नाल। मसले निबड़दे बब्बल नीतां नाल, मसले निबड़दे बब्बल नीतां नाल, ते विगड़ जांदे मन मर्जियां नाल, ते विगड़ जांदे मन मर्जियां नाल। दोस्तों ए सी मेरे अज दे एपीसोड दे लई छोटी जी संखेप रचना, ते मैं कोशिश करदा रहना हाँ हरेक एपीसोड दे विच छोटी जी कोई ना कोई रचना पेश करन दी। उम्मीद है तुसी इन्हां रचनावां नूं पसंद करदे होवोगे। ते नाल ही दोस्तों कुछ दिन पहला एक बड़ा पावन पवित्र दिहाड़ा गुजर के गया गुरु गोबिंद सिंह जी महाराज जी दे प्रकाश पुरब दा। मेरे वालों संगत टीवी की सारी टीम वालों साढ़े सारे ही दर्शकों को बहुत बहुत मुबारक उस पावन पवित्र दिहाड़े दी। तो आओ शुरुआत करते हैं अज के एपीसोड की। तो सब तो पहला असी जो है स्वागत करते हैं अज के अपने गैसट के जो कि हैं सरदार रणबीर सिंह जी अटवाल। अटवाल जी बहुत बहुत स्वागत है जी, वाहेगुरु जी का खालसा वाहेगुरु जी की फतेह जी। अटवाल जी जे असी हुण मौजूदा हालातों वाल थोड़ी जी देखिए, असी पिछले एपीसोड विच भी गलबात कह लो किसानी दी करदे आ रहे सीगे। सो जे असीं मौजूदा हालात देखिए इस वक्त सब तो ज्यादा इंपोर्टेंट गल बनी हुई हैगी है जी 26 जनवरी दी परेड दी। शायद इंडिया दी इंडिपेंडेंस डे तो बाद शायद ये पहला ऐसा मौका होएगा जिथे दो परेडां होणगियां, है ना जी। सो एक सरकार दी जो अपनी रवायती परेड होएगी, दूजे पासे किसानां दी ट्रैक्टर ट्राली दी जो परेड है वह होएगी। की तुसी कहना चाहते हो इस बारे, की नजरिया तुहाडा? बिल्कुल सही बबल साहब, तुसी कहा कि एक पासे सरकारी परेड होएगी ते एक पासे करतारी परेड होएगी। जी जी, ये तो हुण जिहड़ी करतारी परेड मैनूं लगदा शुरू हो गई है कि वाहिगुरु के जिहड़ा पापां दा हुण बेड़ा भर चुका है ते वाहिगुरु दी कला वरतनी शुरू हो गई है। इस तरह के मौके दे विच बिल्कुल सारिया संगत अगे बेनती है कि तुसी, क्योंकि जे देखिया जाए अज तो नौवीं पातशाही दे टाम अपने मक्खन शाह लवाणा जदों सच्चे गुरु की भाल दे विच गए तो उत्थे पता नहीं किन्ने अपने आप नूं गुरु बना के बैठे सी। बिल्कुल, तो ये संगत दे विच जिहड़ा गुरु ले प्यार अते गुरु ले सतिकार है वह उहदे विचों ही सोझी निकलती है कि उन्हीं 500 मोहरां दा वचन कीता सी ते 5-5 मोहरां रखणियां शुरू कर दित्तियां जी, अब तक सच्चे गुरु तक पहुंच गए जी। हुण इस वेले बिल्कुल हालात उही ने कि चारे पासे जिहड़ी चैनल ला के तुसीं देख लो इस तरह लगदा भई इहो ही सच बोल रहे, बाकी सारे झूठ ने जी। सो ये हुण सच झूठ दा जिहड़ा निस्तारा इस वेले संगतां दे हत्थ दे विच है। हाँ, ये बहुत जरूरी है कि संगतां अपने अंदर जिहड़ी सच दी भाल आ उस पासे नूं तुरन, सच पछाणन, सच नाल जुड़न। जिहड़ा इस संघर्ष तो मैं कहना हुण भी बाहर रह जाएगा वह बड़ा मंदभागा ही होएगा कि उन्होंने अपनी जिहड़ी एक कर्मा की पूंजी समझ लो, एक बहुत वधिया मौका हर बार नहीं मिलता जिंदगी दे विच, मौका मिलता है संघर्ष दे विच हिस्सा पाउण दा, सच लई खड़े होण दा जी। ना भी अपना योगदान असीं ते अपनी अपनी कर्म योगी कर्म योग्यता दे हिसाब नाल ही, जो अपनी तकदीर च लिखिया जो वाहिगुरु नूं मंजूर है उहदे हिसाब नाल ही अपना हिस्सा पा सकदे आ जी। कि उहदे च कोशिश जरूर करनी चाहीदी है, जो साडी कर्मां दी खेती है जी उहनूं नूं वधिया तरीके दे नाल प्रफुल्लित करन वास्ता इह मौका है जी। चैलेंज बहुत वड्डा है, इक पासे सरकारी ताकत जी, एक पासे मैं कहना कि निरा एक सच ही सच है ते परमात्मा दा हाथ जरूर है हर एक मेहनती अते किरती इंसान दे नाल, ते हर एक सच्चे इंसान दे नाल परमात्मा ही खड़ा हुंदा है जी। सो इहदे विचों की रिजल्ट निकलेगा यह दसना भी बड़ा मुश्किल है इस वेले, पर यह लगता इस तरह है कि संघर्ष बहुत काफी लंबे समय तक जाएगा जी।
ਤੇ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਨੇ ਜਿਹੜੀ ਇਹਦੇ 'ਚ ਇੱਕ ਲੀਡ ਲਈ ਹੈ, ਇਹਦੇ ਨਾਲ ਪੂਰੇ ਭਾਰਤ ਦੇ ਜਿਹੜੇ ਵੀ ਅਮਨ ਪਸੰਦ ਇਮਾਨਦਾਰ ਮਿਹਨਤੀ ਲੋਕ, ਕਿਉਂਕਿ ਮੈਂ ਕਹਿੰਦਾ ਕਿ ਮੈਜੋਰਿਟੀ ਇਸ ਵੇਲੇ 'ਤੇ ਜਿਹੜੀ ਅਸੀਂ ਦੇਖਿਆ ਜਾਵੇ ਜਿੰਨੇ ਵੀ ਆਪਣੇ ਗਰੀਬ ਤਬਕਾ ਪਾਵਰਟੀ ਲਾਈਨ ਤੋਂ ਥੱਲੇ ਕਾਫੀ ਬੜੀ ਪਾਪੂਲੇਸ਼ਨ ਹੈਗੀ ਹੈ ਜੀ, ਤੇ ਬਾਕੀ ਮਿਡਲ ਕਲਾਸ ਤੱਕ ਵੀ ਜਿਹੜੇ ਸਿਰਫ ਰੋਜੀ ਰੋਟੀ ਤੱਕ ਹੀ ਸਹਿਮਤ ਆਪਣੇ ਹੈਗੇ ਉਹਨਾਂ ਦੇ ਵਸੀਲੇ ਜੀ, ਉਹ ਸਾਰੇ ਅਮਨ ਪਸੰਦ ਨੇ, ਸ਼ਾਂਤੀ ਪਸੰਦ ਨੇ, ਤੇ ਇਸ ਸੰਘਰਸ਼ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਣ, ਤਾਂ ਹੀ ਡੈਮੋਕ੍ਰੇਸੀ ਦੀ ਜਿਹੜੀ ਰੀਅਲ ਸਟਰੈਂਥ ਉਹ ਸਾਹਮਣੇ ਆਉਂਦੀ ਹੈ ਜੀ। ਤੇ ਹੁਣ ਵਕਤ ਹੀ ਦੱਸੇਗਾ, ਤੇ ਜੋ ਅੱਜ ਤੱਕ ਹੁੰਗਾਰਾ ਮਿਲਿਆ, ਸਪੋਰਟ ਮਿਲੀ ਹੈ, ਉਹ ਵਾਕਿਆ ਹੀ ਇੱਕ ਰੂਹਾਨੀ ਤਾਕਤ ਦਾ ਹੱਥ ਹੀ ਲੱਗਦਾ ਹੈ ਇਸ ਦੇ ਪਿੱਛੇ ਜੀ। ਜੋ ਸੰਗਤ ਅੱਗੇ ਫਿਰ ਹੋਈ ਬੇਨਤੀ ਹੈ ਕਿ ਜਿਸ ਤਰ੍ਹਾਂ ਆਪਣੇ ਸੰਗਤ ਟਰੱਸਟ, ਸੰਗਤ ਪੀਵੀ, ਤੁਹਾਡਾ ਇੱਕ ਇੱਕ ਪੈਸਾ ਉੱਥੇ ਜਿੰਨੇ ਵੀ ਸੰਘਰਸ਼ ਦੇ ਵਿੱਚ ਲੱਗ ਰਿਹਾ, ਇਸ ਵੇਲੇ 151 ਟੈਂਟ ਜੋ ਕਿ ਆਪ ਜੀ ਦੀ ਮਾਇਆ ਦੇ ਨਾਲ ਉੱਥੇ ਲੱਗ ਚੁੱਕੇ ਨੇ, ਹੋਰ ਜਿੰਨੇ ਵੀ ਸ਼ਹੀਦ ਪਰਿਵਾਰ ਹੈਗੇ ਉਹਨਾਂ ਦੇ ਵਿੱਚ ਸਾਰਿਆਂ ਨੂੰ 1-1 ਲੱਖ ਰੁਪਇਆ ਆਪ ਅਸੀਂ ਘਰ ਹੀ ਜਾ ਕੇ, ਜੋ ਵੀ ਕਿਸਾਨ ਯੂਨੀਅਨ ਵੱਲੋਂ ਸਾਨੂੰ ਉਹਦੀ ਵੈਰੀਫਿਕੇਸ਼ਨ ਦਿੱਤੀ ਜਾਂਦੀ ਹੈ, ਉਸ ਹਿਸਾਬ ਨਾਲ ਘਰਾਂ ਦੇ ਵਿੱਚ ਜਾ ਕੇ ਫੈਮਿਲੀਆਂ ਨੂੰ ਮਿਲ ਕੇ ਸਾਡੇ ਟਰੱਸਟੀ ਸਾਹਿਬ ਸਰਦਾਰ ਰਣਧੀਰ ਸਿੰਘ ਜੀ ਉੱਥੇ ਪਹੁੰਚੇ ਹੋਏ ਨੇ, ਆਲਮੋਸਟ ਜਦੋਂ ਦਾ ਸੰਘਰਸ਼ ਹੋਇਆ ਫੁੱਲ ਟਾਈਮ ਵਿੱਚ ਹੀ ਨੇ ਜੀ, ਉਹ ਇਹ ਸਾਰੀ ਸੇਵਾ ਬਾਖੂਬੀ ਨਿਭਾ ਰਹੇ ਨੇ। ਸੋ ਸੰਗਤ ਅੱਗੇ ਬੇਨਤੀ ਹੈ ਕਿ ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਕਿਉਂਕਿ ਪਤਾ ਲੱਗ ਰਿਹਾ ਕਿ ਹੁਣ 100 ਤੋਂ ਵੱਧ ਸ਼ਹੀਦੀਆਂ ਹੋ ਚੁੱਕੀਆਂ ਹਨ, ਤੇ ਅਗਲਾ ਹਫ਼ਤਾ ਕੁਛ ਨਹੀਂ, ਤੇ ਅਸੀਂ ਇਹ ਪ੍ਰੋਗਰਾਮ ਜਿਸ ਤਰ੍ਹਾਂ ਕਲਗੀ ਦਾ ਟਰੱਸਟ ਵਾਸਤੇ ਕਰਦੇ ਹਾਂ ਕਿ ਇਸ ਵੇਲੇ ਸੰਗਤਾਂ ਨੂੰ ਇਹ ਵੀ ਦੱਸਦੇ ਜਾਈਏ ਜੇ ਕਿ ਕੋਈ ਵੀ ਆਰਗੇਨਾਈਜੇਸ਼ਨ ਜਾਂ ਇੰਸਟੀਟਿਊਸ਼ਨ ਇਸ ਵੇਲੇ ਜਿਹਦੇ ਵਿੱਚ ਇਹ ਸਮਰੱਥਾ ਹੈ ਕਿ ਪੰਜਾਬ ਨੂੰ ਸੰਭਾਲ ਸਕੇ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਸੰਭਾਲ ਸਕੇ, ਪੰਜਾਬ ਦੀਆਂ ਜਿਹੜੀਆਂ ਨਵੀਂ ਜਨਰੇਸ਼ਨ ਦਾ ਉਹਨਾਂ ਨੂੰ ਸਿੱਖੀ ਦੇ ਰਾਹ 'ਤੇ ਚਲਾ ਸਕੇ, ਅਤੇ ਇੱਕੋ ਇੱਕ ਐਸੀ ਆਰਗੇਨਾਈਜੇਸ਼ਨ ਹੈ ਜਿਹੜੀ ਇਸ ਉੱਤੇ ਬੜਾ ਡਟ ਕੇ ਪਹਿਰਾ ਦੇ ਰਹੀ ਹੈ, 129 ਸਕੂਲ, ਅਤੇ ਜਿਹਦੇ ਵਿੱਚ ਪੂਰਾ ਗੁਰਮਤ ਦਾ ਆਪਣਾ ਏਜੰਡਾ ਚੱਲ ਰਿਹਾ ਹੈ, ਅਤੇ ਨਾਲ ਨਾਲ ਜਿਹੜੀ ਦੁਨਿਆਵੀ ਵਿੱਦਿਆ ਦੇ ਵਿੱਚ ਵੀ ਬਹੁਤ ਅੱਬਲ ਨੰਬਰ ਮੈਰਿਟ ਦੇ ਵਿੱਚ ਆ ਰਹੇ ਨੇ ਸਟੂਡੈਂਟ ਜੀ, ਬਹੁਤੀਆਂ ਅਕੈਡਮੀਆਂ ਹੈ ਵੀ ਕਿਸਾਨਾਂ ਦੇ ਗੜ੍ਹ ਪਿੰਡਾਂ ਦੇ ਵਿੱਚ ਨੇ। ਸੋ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕਿਸਾਨਾਂ ਦੀ ਇਨਕਮ ਐਵਰੇਜ, ਤੁਸੀਂ ਹੁਣ ਇਸ ਅੰਦੋਲਨ ਦੇ ਵਿੱਚ ਜੇ ਨਹੀਂ, ਜਿਹਨੂੰ ਨਹੀਂ ਵੀ ਪਤਾ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ 10-10 ਹਜ਼ਾਰ ਰੁਪਇਆ ਮਹੀਨੇ ਦੇ ਨਾਲ ਅਸੀਂ ਆਪਣਾ ਗੁਜ਼ਾਰਾ ਕਰਦੇ ਨੇ ਜੀ, ਉਹਨਾਂ ਦੇ ਲਈ 25-30 ਹਜ਼ਾਰ ਰੁਪਇਆ ਜਿਹੜੀ ਗੁੱਡ ਐਜੂਕੇਸ਼ਨ ਦੀ ਕੋਸਟ ਆ ਉਹ ਮੀਟ ਕਰਨਾ ਬਹੁਤ ਮੁਸ਼ਕਲ ਹੋ ਜਾਂਦੀ ਹੈ ਜੀ। ਇਸ ਪ੍ਰੋਗਰਾਮ ਦਾ ਅਸੀਂ ਨਾਂ ਹੀ ਰੀਬੂਟ ਪੰਜਾਬ ਹੈ, ਜੋ ਕਿ ਹੁਣ ਇਹ ਸਾਰਾ ਅੰਦੋਲਨ ਰੀਬੂਟ ਪੰਜਾਬ ਦੇ ਲਈ ਹੋ ਰਿਹਾ ਜੀ, ਪੰਜਾਬ ਨੂੰ ਬਚਾਉਣ ਲਈ ਹੋ ਰਿਹਾ, ਕਿਸਾਨੀ ਨੂੰ ਬਚਾਉਣ ਲਈ ਹੋ ਰਿਹਾ, ਆਪਣੀ ਜ਼ਮੀਨ ਮਿੱਟੀ ਨੂੰ ਬਚਾਉਣ ਲਈ ਹੋ ਰਿਹਾ ਜੀ। ਇਹ ਤੇ ਹੁਣ ਇੱਕ ਪਾਸੇ ਨਾਕ ਔਰ ਖਾਕ ਦੀ ਲੜਾਈ ਹੈ, ਤੁਹਾਡੀ ਈਗੋ ਹੈ, ਤੁਸੀਂ ਆਪਣੇ ਨੱਕ ਨੂੰ ਉੱਚਾ ਰੱਖਣਾ ਚਾਹੁੰਦੇ ਆ, ਦੂਸਰੇ ਪਾਸੇ ਅਸੀਂ ਆਪਣੀ ਖਾਕ ਨੂੰ ਨਮਸਕਾਰ ਇੱਕ ਤਰ੍ਹਾਂ ਦੀ ਕਰ ਰਹੇ ਹਾਂ ਕਿ ਨਹੀਂ, ਜੇ ਇਹਨੂੰ ਵੀ ਨਾ ਬਚਾ ਸਕੇ ਤਾਂ ਫਿਰ ਆਪਾਂ ਤਾਂ ਸਦਾ ਲਈ ਗੁਲਾਮ ਹੋ ਗਏ ਜੀ। ਤੋ ਇਹਦੇ ਵਿੱਚ ਸੰਗਤਾਂ ਦਾ ਯੋਗਦਾਨ ਇਹੋ ਹੀ ਹੈ ਕਿ ਜਿਹੜੇ ਬੱਚੇ ਸਕੂਲਾਂ ਦੇ ਵਿੱਚ ਨਹੀਂ ਜਾ ਸਕਦੇ, ਉਹਨਾਂ ਦੀ ਇੱਕ ਇੱਕ ਬੱਚੇ ਦੀ ਸਪੋਂਸਰਸ਼ਿਪ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਸਪੋਂਸਰ ਕਰਨ, ਕਿ ਅਸੀਂ ਸਾਰੀ ਡੀਟੇਲ ਬੱਚੇ ਦਾ ਪਿੰਡ, ਸਕੂਲ ਕਿੱਥੇ ਜਾ ਰਿਹਾ, ਕਿ ਐਵਰੇਜ ਕੋਸਟ ਇਸ ਵੇਲੇ £30 ਮਹੀਨੇ ਦੀ ਆ ਰਹੀ ਹੈ ਜੀ। ਤੇ ਸੰਗਤਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ UK ਦੇ ਵਿੱਚੋਂ ਅੱਜ ਤੱਕ ਸਾਡਾ ਕੋਈ 700 ਤੋਂ ਜ਼ਿਆਦਾ ਬੱਚਾ ਸਪੋਂਸਰ ਹੋ ਚੁੱਕਾ ਜੀ, ਤੇ ਪ੍ਰੋਬਲਮ ਇਹ ਹੈ ਕਿ ਜਿਹੜੇ ਬੱਚੇ ਉੱਥੇ ਲਿਸਟ ਦੇ ਵਿੱਚ ਹਨ ਉਹਨਾਂ ਦੀ ਗਿਣਤੀ ਲੱਖਾਂ ਦੀ ਹੈ, 3-5 ਸਾਲ ਦੀ ਉਮਰ ਸਾਲ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਗੁੱਡ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਸੋ ਜਿਹੜੀ ਅਸੀਂ ਦੱਸਦੇ ਵੀ ਰਹਿੰਦੇ ਹਾਂ ਕਿ ਜਿਹੜੀ ਅਕਾਲ ਅਕੈਡਮੀ ਦੇ ਇੱਕ ਧਾਰਮਿਕ ਏਜੰਡੇ ਦੇ ਉੱਤੇ ਕੰਮ ਕਰ ਰਹੀ ਹੈ, ਲਾਈਕ ਸਿੱਖ ਫੇਥ ਸਕੂਲ ਨੇ, ਜਿਹਦੇ ਵਿੱਚ ਸਿੱਖੀ ਸਰੂਪ, ਨਿਤਨੇਮ, ਇਹਨਾਂ ਦੀ ਨੰਬਰ 1 ਪ੍ਰਾਇਓਰਟੀ ਦਿੱਤੀ ਜਾਂਦੀ ਹੈ ਕਿ ਇਹਨਾਂ ਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਕਿ ਵਿੱਦਿਆ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਹੀ ਵਿੱਦਿਆ ਹੈ। ਸੋ ਜੇ ਉਹ ਵਿੱਦਿਆ ਸਾਡੇ ਕੋਲ ਨਹੀਂ ਹੈ ਤੇ ਸਾਨੂੰ ਕੋਈ ਵੀ ਲੁੱਟ ਕੇ ਖਾ ਜਾਏਗਾ, ਜੋ ਕਿ ਅਸੀਂ ਦੇਖ ਲਿਆ ਵੀ ਲੁੱਟਿਆ ਤੇ ਹੁਣ ਬਗਾਨਿਆਂ ਨੇ ਤੇ ਕੋਈ ਕਸਰ ਨਹੀਂ ਛੱਡੀ। ਸੋ 26 ਜਨਵਰੀ ਵੱਲ ਹੁਣ ਸਾਰੇ ਦੇਖ ਰਹੇ ਨੇ, ਤੇ ਜੋ ਸਾਨੂੰ ਖਬਰ ਮਿਲ ਰਹੀ ਹੈ ਕਿ ਇਹਦਾ, ਕਿਉਂਕਿ ਸਰਕਾਰ ਨੇ ਤਾਂ 11 ਮੀਟਿੰਗਾਂ ਤੋਂ ਬਾਅਦ ਇੱਕ ਅਲਟੀਮੇਟਮ ਜਿਹਾ ਦੇ ਦਿੱਤਾ ਕਿ ਕਰ ਲਓ ਜੋ ਕਰਨਾ, ਦੇਰ ਇਜ਼ ਨਥਿੰਗ ਰੋਂਗ ਵਿਦ ਦੀਜ਼ ਲੋਸ, ਸੋ ਨਥਿੰਗ ਰੋਂਗ ਸੀ ਤੇ ਤੁਸੀਂ ਅਮੈਂਡਮੈਂਟਾਂ ਔਫਰ ਕੀਤੀਆਂ, ਤੁਸੀਂ 18 ਮਹੀਨੇ ਉਹਨਾਂ ਨੂੰ ਡਿਲੇ ਕਰਨ ਦੀ ਔਫਰ ਕੀਤੀ ਜੀ, ਤੇ ਇਹ ਤੇ ਹੁਣ ਬਹੁਤ ਹੀ ਘਨੌਣੀਆਂ ਚਾਲਾਂ, ਸਿਰਫ ਇੱਕ ਸੰਘਰਸ਼ ਨੂੰ ਫੇਲ ਕਰਨ ਦੀਆਂ ਚਾਲਾਂ ਨੇ, ਤੇ ਇਹਦੇ ਵਿੱਚ ਸੰਗਤਾਂ ਨੂੰ ਅਸੀਂ ਬੜਾ ਚੁਕੰਨਾ ਰਹਿਣ ਵਾਸਤੇ ਬੇਨਤੀ ਕਰਦੇ ਹਾਂ।
ਤੇ ਇਹ ਵੀ ਕੋਸ਼ਿਸ਼ ਕਰੋ ਕਿ ਆਪਣੇ ਦਸਵੰਧ ਉੱਤੇ ਖੁਦ ਪਹਿਰਾ ਦਵੋ ਤੇ ਇਹਨੂੰ ਮੇਕ ਸ਼ੋਰ ਕਰੋ ਕਿ ਸਹੀ ਟਿਕਾਣੇ ਤੱਕ ਲੱਗ ਵੀ ਰਿਹਾ ਜੀ। ਜਿਹੜਾ ਸੰਗਤ ਟਰੱਸਟ ਹੈ ਇੱਕ ਰਜਿਸਟਰਡ ਚੈਰਿਟੀ ਹੈ, ਇਹਦੇ ਵਿੱਚ ਕਿਸੇ ਟਰੱਸਟੀ ਦਾ ਆਪਣਾ ਕੋਈ ਪਰਸਨਲ ਇੰਟਰਸਟ ਨਹੀਂ ਹੈ, ਕੋਈ ਪਰਸਨਲ ਬਿਜ਼ਨਸ ਨਹੀਂ ਹੈ ਕਿਸੇ ਦਾ। ਅਸੀਂ ਕੋਈ ਵੀ ਟਰੱਸਟੀ ਡਾਇਰੈਕਟਰ ਜਿਹੜੇ 10 ਇਸ ਵੇਲੇ ਇਹਨੂੰ ਕੰਟਰੋਲ ਕਰਦੇ ਨੇ, ਆਪਣੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥੇ ਵਾਲਿਆਂ ਦੇ ਜੋ ਚੇਅਰਮੈਨ ਨੇ, ਸਾਡੇ ਵੀ ਚੇਅਰਮੈਨ ਨੇ, ਉਹਨਾਂ ਦੀ ਰਹਿਨਮਾਈ ਦੇ ਅੰਦਰ ਸਾਰਾ ਕੁਛ ਚੱਲ ਰਿਹਾ ਹੈ ਜੀ। ਸੋ ਸੰਗਤਾਂ ਅੱਗੇ ਇਹੋ ਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਿਹੜੇ ਅਦਾਰੇ ਤੁਹਾਨੂੰ ਲੱਗਦਾ ਕਿ ਹਾਂ ਜਿਹਨਾਂ ਦੇ ਵਿੱਚ ਕੋਈ ਹੇਰਾ ਫੇਰੀ ਦਾ, ਕੋਈ ਬਿਜ਼ਨਸ ਧੰਦੇ ਦਾ ਕੋਈ ਮਤਲਬ ਹੀ ਨਹੀਂ ਛੱਡਿਆ ਹੋਇਆ, ਉਹਨਾਂ ਦੇ ਨਾਲ ਕੇ ਆਪਣਾ ਦਸਵੰਧ ਜ਼ਰੂਰ ਸਫਲ ਕੀਤਾ ਜਾਵੇ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਰੀਬੂਟ ਪੰਜਾਬ ਹਰ ਹਫ਼ਤੇ ਦੀ ਤਰ੍ਹਾਂ ਸੰਗਤਾਂ ਅੱਗੇ ਬੇਨਤੀ ਹੈ ਕਿ ਜੇ ਤੁਸੀਂ ਹਾਲੇ ਤੱਕ ਇੱਕ ਬੱਚਾ ਨਹੀਂ ਸਪੋਂਸਰ ਕੀਤਾ, ਸਕਰੀਨ ਤੇ ਕੰਟੈਕਟ ਨੰਬਰ ਉਹਨਾਂ ਦੇ ਨਾਲ ਟੈਲੀਫੋਨ ਕਰਕੇ ਪਹਿਲਾਂ ਤਾਂ ਪੂਰੀ ਤਸੱਲੀ ਕਰੋ ਜੀ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਕਿ ਇਹਦੇ 'ਚ ਨਾ ਸਾਡਾ ਕੋਈ ਇੰਟਰਸਟ ਹੈ ਨਾ ਸਾਡਾ ਕੋਈ ਬਿਜ਼ਨਸ ਹੈ, ਅਸੀਂ ਤਾਂ ਇੱਕ ਵਾਹਿਗੁਰੂ ਦੀ ਰਜ਼ਾ ਦੇ ਅੰਦਰ ਇਹੋ ਇੱਕ ਪਹਿਰਾ ਦੇ ਰਹੇ ਹਾਂ ਤੇ ਸੱਚ ਅਤੇ ਹੱਕ ਦੀ ਆਵਾਜ਼ ਬੁਲੰਦ ਕਰਨ ਦੇ ਲਈ ਜਿਹੜੀ ਵਿੱਦਿਆ ਸਾਡੀ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਜ਼ਰੂਰੀ ਹੈ, ਉਹਦੇ ਵਾਸਤੇ ਅਸੀਂ ਇੱਕ ਬਹੁਤ ਵੱਡਾ ਹੰਭਲਾ ਜੋ ਕਲਗੀਧਰ ਟਰੱਸਟ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਉਹਦੇ ਵਿੱਚ ਆਪ ਜੀ ਦਾ ਸਹਿਯੋਗ ਪਾਉਣ ਵਾਸਤੇ ਇਹੋ ਬੇਨਤੀ ਕਰ ਰਹੇ ਹਾਂ ਕਿ ਜੇ ਹਾਲੇ ਤੱਕ ਵੀ ਤੁਸੀਂ ਕੋਈ ਬੱਚਾ ਨਹੀਂ ਸਪੋਂਸਰ ਕੀਤਾ ਤੇ ਜ਼ਰੂਰ, ਬੱਚੇ ਦੀ £30 ਮਹੀਨੇ ਦੀ ਉਹਨਾਂ ਦੀ ਕੋਸਟ ਹੈ, ਪਰ ਜਿਹੜੀ ਪੜ੍ਹਾਈ ਹੈ ਉਹ ਇੰਟਰਨੈਸ਼ਨਲ ਲੈਵਲ ਦੀ ਹੈ ਕਿ ਉਹ ਬੱਚਾ ਸ਼ਹਿਰ ਵਾਲੇ ਦੇ ਨਾਲ ਜਾਂ ਕਿਸੇ ਵੀ ਇੰਟਰਨੈਸ਼ਨਲ ਦੇ ਸਟੂਡੈਂਟ ਦੇ ਨਾਲ ਪੂਰੀ ਤਰ੍ਹਾਂ ਕੰਪੀਟ ਕਰੇਗਾ ਤੇ ਕੰਪੀਟ ਕਰਕੇ ਇੱਕ ਗੁਰਸਿੱਖ ਚਿਹਰਾ ਤੁਹਾਨੂੰ IAS IPS ਤੇ ਬੜੀ ਬੜੀਆਂ ਪੋਸਟਾਂ ਇੰਟਰਨੈਸ਼ਨਲ ਲੈਵਲ ਤੱਕ ਤੁਹਾਨੂੰ ਇੱਕ ਗੁਰਸਿੱਖ ਚਿਹਰਾ ਦਿਸੇਗਾ, ਤਾਂ ਕਿ ਗੁਰੂ ਨਾਨਕ ਦੇਵ ਜੀ ਦਾ ਜੋ ਮਿਸ਼ਨ ਹੈ ਉਹ ਪੂਰੀ ਦੁਨੀਆਂ ਦੇ ਵਿੱਚ ਫੈਲ ਸਕੇ ਤੇ ਰਾਜ ਕਰੇਗਾ ਖਾਲਸਾ ਵਾਲਾ ਜੋ ਹੈ ਕਿ ਇੱਕ ਜਿਹੜਾ ਸੱਚਾ ਸੁੱਚਾ ਇਨਸਾਨ ਦਾ ਰਾਜ ਹੋਵੇ, ਜਿਉਂ ਕਿ ਹੁਣ ਜਿਸ ਤਰ੍ਹਾਂ ਇੱਕ ਬਹੁਤ ਵੱਡੀ ਗੱਲ ਅੰਦੋਲਨ ਵਿੱਚੋਂ ਆਈ ਹੈ, ਜਿੱਦਾਂ ਕਿ ਆਪਣੇ ਮੀਡੀਆ 'ਚ ਅਲੱਗ ਅਲੱਗ ਕੁਐਸਚਨ ਸੰਗਤਾਂ ਤੋਂ ਪੁੱਛੇ ਗਏ ਨੇ ਕਿ ਤੁਸੀਂ ਅੰਦੋਲਨ ਦੇ ਵਿੱਚ ਕੀ ਦੇਖਿਆ, ਤੇ ਅਸੀਂ ਤਾਂ ਜੋ ਅੰਦੋਲਨ ਦਾ ਨਜ਼ਾਰਾ ਦੇਖਿਆ ਵੀ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਪੂਰਾ ਸਾਡੇ ਭਾਰਤ ਦੇ ਵਿੱਚ ਇਹਨਾਂ ਦਾ ਰਾਜ ਹੋਇਆ, ਇਹ ਫੀਲਿੰਗ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਖਾਲਸਾ ਰਾਜ ਦਾ ਮਤਲਬ ਹੀ ਹੈ ਕਿ ਲੋਕਾਂ ਦਾ ਸਾਡੀਆਂ ਨੀਤੀਆਂ ਲੋਕਾਂ ਦਾ ਦਿਲ ਜਿੱਤਣ ਵਾਲੀਆਂ ਨੇ, ਜੋ ਆਪਣਾ ਸੰਗਤ ਦਾ ਸਰਬੱਤ ਦੇ ਭਲੇ ਦਾ ਕੋਨਸੈਪਟ ਹੈ, ਜੋ ਤਿਆਗ ਦੀ ਭਾਵਨਾ ਹੈ ਖਾਲਸੇ ਦੇ ਵਿੱਚ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਸੋ ਜਿਹੜੀ ਖਾਲਸਾ ਅਕਾਲ ਪੁਰਖ ਦੀ ਫੌਜ ਹੈ ਤੇ ਅਕਾਲ ਪੁਰਖ ਦੀ ਫੌਜ ਕੀ ਕਰੇਗੀ, ਜਿਹੜੀ ਆਪਣੇ ਸਾਡਾ ਕਾਦਰ ਦੀ ਕੁਦਰਤ ਹੈ, ਅਸੀਂ ਕੁਦਰਤ ਨੂੰ ਹੀ ਅਸੀਂ ਪ੍ਰੋਟੈਕਟ ਕਰਨਾ ਹੈ, ਜੋ ਨੈਚੁਰਲ ਚੀਜ਼ਾਂ ਹੈ, ਜੋ ਜਸਟਿਸ ਸਿਸਟਮ ਹੈ, ਜੋ ਇਹ ਹੈ ਕਿ ਇਕੁਐਲਿਟੀ ਹੈ, ਕੋਈ ਗਰੀਬ ਨਾ ਰਹੇ ਜੀ, ਬਿਲਕੁਲ ਜੀ ਨਾ ਰਹੇ, ਉਹਨਾਂ ਚੀਜ਼ਾਂ ਉੱਤੇ ਪਹਿਰਾ ਦੇਣ ਵਾਸਤੇ ਬਿਲਕੁਲ ਸਾਡਾ ਮਿਸ਼ਨ ਹੀ ਇਹੋ ਹੈ, ਤੇ ਸਾਨੂੰ ਇਹਦੇ ਚ ਕੋਈ ਇਹ ਕਿਸੇ ਪਾਸਿਓ ਹੈ ਡਰ ਹੈ ਵੀ ਨਹੀਂ ਤੇ ਡਰਨ ਦੀ ਲੋੜ ਵੀ ਨਹੀਂ ਜੀ, ਬਿਲਕੁਲ ਜੀ, ਜੋ ਸਿੱਖੀ ਕਿਰਦਾਰ ਹੈ, ਜੋ ਸਿੱਖੀ ਕਰਮ ਹੈ, ਕਰਮ ਤੇ ਸਿੱਖੀ ਕਿਰਦਾਰ ਯੂਕੇ ਤੋਂ ਹੋ ਚੁੱਕੇ ਹੈਗੇ ਨੇ, ਸੋ ਕਹਿਣ ਦਾ ਮਤਲਬ ਤੁਹਾਡੀ ਕਹੀ ਗੱਲ ਦਾ ਕਿਤੇ ਨਾ ਕਿਤੇ ਅਸਰ ਹੁੰਦਾ ਹੈਗਾ ਆ, ਲੋਕੀ ਸੋਚਦੇ ਹੈਗੇ ਨੇ, ਲੋਕੀ ਕੰਟਰੀਬਿਊਟ ਕਰਦੇ ਹੈਗੇ ਨੇ, ਸੰਗਤ ਤੁਹਾਡੇ ਨਾਲ ਜੁੜਦੀ ਹੈਗੀ ਹੈ, ਹਨਾ ਜੀ, 700 ਬੱਚਾ ਵੀ ਬਹੁਤ ਹੁੰਦਾ ਹੈਗਾ ਆ ਸਪੋਂਸਰ ਕਰਨਾ, ਹਨਾ ਜੀ, ਸੋ ਚਲੋ ਬਹੁਤ ਇਹ ਕਹਿ ਲਓ ਵੀ ਇੱਕ ਤੁਹਾਡੀ ਕਾਮਯਾਬੀ ਹੈਗੀ ਆ ਤੇ ਸੰਗਤਾਂ ਦਾ ਸਹਿਯੋਗ ਹੈਗਾ ਆ। ਤੇ ਦੂਜੀ ਗੱਲ ਤੁਸੀਂ ਬਾਪੂ ਸਾਹਿਬ ਇੱਥੇ ਦੱਸਦਾ ਜਾਵਾਂ ਕਿ 700 ਬੱਚਾ ਯੂਕੇ ਦੇ ਵਿੱਚੋਂ ਹੈ, ਪੂਰੇ ਅਸੀਂ ਜੇ ਸਾਰੀ ਅਪੀਲ ਪੂਰੀ ਦੁਨੀਆਂ ਦੇ ਵਿੱਚ ਚੱਲਦੀ ਹੈ, ਸਾਰਿਆਂ ਨਾਲੋਂ ਜ਼ਿਆਦਾ ਸਪੋਂਸਰ ਹਾਲੇ ਵੀ ਇੰਡੀਆ ਤੋਂ ਹੀ ਹੋਏ ਨੇ। ਅੱਛਾ ਜੀ। ਸਾਡੇ ਕੋਈ ਟੋਟਲ ਅਸੀਂ 4,000 ਦੇ ਬੱਚੇ ਦੇ ਆਸ ਪਾਸ ਪਹੁੰਚ ਚੁੱਕੇ ਹਾਂ ਜੀ, ਪਰ ਜਿਹੜੀ ਮੈਂ ਹਰ ਪ੍ਰੋਗਰਾਮ 'ਚ ਦੱਸਦਾ ਕਿ ਇਸ ਵੇਲੇ 4,000 ਜਿਹੜੇ ਅਸੀਂ ਸਪੋਂਸਰ ਹੋ ਗਏ, ਉਹਨਾਂ ਦੇ ਕੰਪੈਰੇਟਿਵਲੀ ਜਿਹੜੇ ਲਾਈਨ ਕਿਊ ਦੇ ਵਿੱਚ ਵੇਟ ਕਰ ਰਹੇ ਨੇ ਲੱਖਾਂ ਦੀ ਗਿਣਤੀ, ਸਾਨੂੰ ਪਰੇਸ਼ਾਨੀ ਉਹ ਕਰ ਰਹੀ ਹੈ, ਪਰੇਸ਼ਾਨੀ ਉਸ ਚੀਜ਼ ਦੀ ਹੋਣੀ ਚਾਹੀਦੀ ਹੈ। ਹਾਂਜੀ। ਬਾਕੀ ਜਿਹੜੇ ਜਿਹਨਾਂ ਨੇ ਸਪੋਂਸਰ ਕੀਤੇ ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ ਕਿ ਇਹ ਸੇਵਾ ਵੀ ਕੋਈ ਪਿਛਲੇ ਕਰਮਾਂ ਦੇ ਹਿਸਾਬ ਨਾਲ ਹੀ ਮਿਲਦੀ ਹੈ ਜੀ, ਬੱਸ ਦੇ ਵਿੱਚ ਸੇਵਾ ਵੀ ਨਹੀਂ ਹੈ। ਹਾਂਜੀ। ਉਹ ਸਾਡਾ ਤੇ ਹਮ ਕੁੱਕਰ ਤੇਰੇ ਦਰਬਾਰ ਵਾਲਾ ਸਾਬਤਾ ਵਾ ਕਿ ਅਸੀਂ ਤੇ ਰੱਬ ਦੇ ਕੁੱਤੇ ਬਣ ਕੇ ਭੌਂਕੀ ਜਾਣਾ ਹੋਕਾ ਦੇਈ ਆ, ਤੇ ਬਾਕੀ ਜਿਹਦੇ ਕਰਮਾਂ ਦੇ ਵਿੱਚ ਹੋਏਗਾ ਉਹਨਾਂ ਨੂੰ ਇਹ ਆਵਾਜ਼ ਪੁਕਾਰ ਸੁਣ ਪਏਗੀ ਜੀ। ਬਿਲਕੁਲ ਬਿਲਕੁਲ ਜੀ। ਇਹਨੇ ਵੀ ਸਪੋਂਸਰ ਕੀਤਾ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਤੇ ਆਪ ਜੋ ਨਹੀਂ ਕੀਤਾ ਉਹ ਨਹੀਂ ਉਹਨਾਂ ਦਾ ਜੋ ਆਪਣਾ ਐਕਸਪੀਰੀਅੰਸ ਹੈ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ ਆਂਢੀਆਂ ਗੁਆਂਢੀਆਂ ਨਾਲ ਜ਼ਰੂਰ ਸ਼ੇਅਰ ਕਰਨ ਕਿ ਮੈਂ ਕਹਿੰਦਾ ਕਿ ਇਹ ਇੱਦਾਂ ਦਾ ਐਕਸਪੀਰੀਅੰਸ ਹੈ ਕਿ ਜਿਹਦੇ ਵਿੱਚ ਤੁਹਾਨੂੰ ਕਣ ਕਣ ਦੇ ਵਿੱਚ ਰੱਬ ਦਿਸਣ ਲੱਗ ਪੈਂਦਾ ਹੈ ਜਦੋਂ ਤੁਸੀਂ ਇੱਕ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਸਪੋਂਸਰ ਹੁੰਦਾ ਨਾ ਇਸ ਤਰ੍ਹਾਂ ਲੱਗਦਾ ਸੋ ਇਹ ਇੱਕ ਬਹੁਤ ਹੀ ਵਧੀਆ ਸਟੈਪ ਹੈ ਜਿਹੜਾ ਕਿ ਹਰ ਇੱਕ NRI ਨੂੰ ਇਸ ਬਾਰੇ ਸੋਚਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਜੀ ਉਮੀਦ ਹੈ ਜੀ ਲੋਕ ਤੁਹਾਡੀ ਗੱਲ ਸੁਣਨਗੇ ਤੇ ਹੋਰ ਜ਼ਿਆਦਾ ਤਵੱਜੋ ਜੋ ਹੈ ਇਹਨੂੰ ਦੇਣਗੇ ਜੀ ਅਟਵਾਲ ਜੀ ਅਸੀਂ ਜਿਹੜੀ ਜਦੋਂ ਤੁਸੀਂ ਹੁਣ ਗੱਲ ਕੀਤੀ ਹੈ ਕਿ ਸੰਗਤ ਟਰੱਸਟ ਜੋ ਹੈ ਉੱਥੇ ਦਿੱਲੀ ਦੇ ਵਿੱਚ ਜੋ ਲੋਕ ਪਹੁੰਚ ਰਹੇ ਨੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈਗਾ ਆ ਤੁਸੀਂ ਦੱਸ ਰਹੇ ਹੋ ਹਨਾ ਜੀ ਤੇ ਇੱਕ ਤੁਸੀਂ ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਸੀ ਕਿ ਤੁਸੀਂ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਤੋਂ ਤੇ ਉਹਨਾਂ ਦੀ ਜੋ ਕਾਰ ਸੇਵਾ ਚੱਲਦੀ ਹੈਗੀ ਆ ਉੱਥੇ ਯੋਗਦਾਨ ਪਾਉਂਦੇ ਹੈਗੇ ਉਹ ਹਨਾ ਸੋ ਉਹਦੇ ਲਈ ਵੀ ਤੁਸੀਂ ਸੰਗਤਾਂ ਨੂੰ ਅਪੀਲ ਕੀਤੀ ਸੀ ਵੀ ਉਹਦੇ ਲਈ ਵੀ ਤੁਸੀਂ ਜੋ ਹੈ ਸਹਿਯੋਗ ਕਰੋ ਤੇ ਅਟਵਾਲ ਜੀ ਮੈਂ ਅੱਜ ਹੀ ਇੱਕ ਵੀਡੀਓ ਦੇਖ ਰਿਹਾ ਸੀਗਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਦੀਆਂ ਜੋ ਉੱਥੇ ਸੇਵਾਵਾਂ ਹੈਗੀਆਂ ਨੇ ਇਸ ਵਕਤ ਹਾਜ਼ਰ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ ਕਿ ਉਹਨਾਂ ਨੇ ਬਾ ਕਮਾਲ ਉਹਨਾਂ ਨੇ ਤਰੀਕੇ ਦੇ ਨਾਲ ਉੱਥੇ ਜੋ ਹੈ ਬਾਬਾ ਜੀ ਨੇ ਸ਼ੁਰੂ ਕੀਤਾ ਹੋਇਆ ਕਾਰ ਸੇਵਾ ਵਾਲਿਆਂ ਨੇ ਉਹਨਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਉਹਨਾਂ ਨੇ ਪੱਕੇ ਜੋ ਹੈ ਉਹ ਟੀਨਾਂ ਦੇ ਜੋ ਕਹਿ ਲਓ ਸ਼ੈੱਡ ਬਣਾ ਲਏ ਆ ਪੱਕੇ ਹੀ ਜਿਹੜੀ ਮੁਸੀਬਤ ਕਹਿ ਲਓ ਆਈ ਸੀਗੀ ਜਦੋਂ ਬਾਰਿਸ਼ ਬਹੁਤ ਹੋਈ ਸੀਗੀ ਜਿਹੜੇ ਹਾਲਾਤ ਥੋੜੇ ਕਹਿ ਲਓ ਖਰਾਬ ਹੋ ਗਏ ਸੀਗੇ ਉੱਥੇ ਲੰਗਰਾਂ ਦੇ ਵੀ ਹਾਲਾਤ ਖਰਾਬ ਹੋ ਗਏ ਸੀਗੇ ਲੰਗਰ ਕੁੱਕ ਕਰਨ ਲਈ ਵੀ ਹਨਾ ਉੱਥੇ ਕਹਿ ਲਓ ਵੀ ਇੱਕ ਸ਼ੈੱਡ ਨਹੀਂ ਸੀਗੀ ਹਨਾ ਜੀ ਬਹੁਤ ਘੱਟ ਸੀਗੀਆਂ ਸੋ ਉਹਨਾਂ ਨੇ ਹੁਣ ਦੱਸਦੇ ਸੀ ਕਿ ਕਿੰਨੀ 180 ਫੁੱਟ ਲੰਬੀ ਤੇ 30 ਫੁੱਟ ਚੌੜੀ ਇੱਕ ਸ਼ੈੱਡ ਹੈ ਜਿਹਦੀ ਮੈਂ ਵੀਡੀਓ ਦੇਖੀ ਹੈ ਜੀ ਉਹਦੇ 'ਚ ਉਹਨਾਂ ਨੇ ਤੰਦੂਰ ਵੀ ਲਗਾਇਆ ਹੋਇਆ ਹਨਾ ਜੀ ਤੇ ਮਸ਼ੀਨੀ ਰੋਟੀ ਵੀ ਬਣ ਰਹੀ ਹੈ ਤਵੇ ਤੇ ਵੀ ਚਲੋ ਵੱਡੀ ਤਵੀ ਤੇ ਵੀ ਬਣ ਰਹੇ ਆ ਪ੍ਰਸ਼ਾਦੇ ਹਨਾ ਜੀ ਤੇ ਨਾਲ ਉੱਥੇ ਦੇਖੋ ਉੱਥੇ ਗੀਜ਼ਰ ਵੀ ਨਾਲ ਲੱਗਿਆ ਹੋਇਆ ਵਾਸ਼ਿੰਗ ਮਸ਼ੀਨਾਂ ਵੀ ਨਾਲ ਰੱਖੀਆਂ ਹੋਈਆਂ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਨੇ ਜਿਹਨਾਂ ਨੂੰ ਕਿ ਤੁਸੀਂ ਸਹਿਯੋਗ ਕਰਦੇ ਹੋ ਤੁਸੀਂ ਸੰਗਤਾਂ ਨੂੰ ਕਹਿੰਦੇ ਹੋ ਉਹ ਮੈਂ ਅੱਜ ਵੀਡੀਓ ਦੇਖ ਕੇ ਹਟਿਆ ਜੀ ਕਿ ਮਤਲਬ ਕਿ ਬਾ ਕਮਾਲ ਉਹਨਾਂ ਨੇ ਕਹਿ ਲਓ ਅੱਛਾ ਬਿਸਤਰੇ ਵੀ ਰੱਖੇ ਹੋਏ ਨੇ ਰਜਾਈਆਂ ਵੀ ਰੱਖੀਆਂ ਹੋਈਆਂ ਨੇ ਕਿਸ ਨੇ ਲੈ ਕੇ ਜਾਣੀਆਂ ਲੈ ਜਾਓ ਉਹ ਕਹਿੰਦੇ ਜੇ ਕੋਈ 50 ਰਜਾਈਆਂ ਬਿਸਤਰੇ ਲੈ ਜਾਂਦੇ ਆ ਸਵੇਰ ਨੂੰ ਸਾਡੇ ਕੋਲ 100 ਆ ਵੀ ਜਾਂਦੀਆਂ ਹਨਾ ਜੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਸਾਰਿਆਂ ਨਾਲੋਂ ਜਿਹੜੀ ਇੱਕ ਇੰਪੋਰਟੈਂਟ ਚੀਜ਼ ਅਸੀਂ ਪਿਛਲੇ 10 ਸਾਲਾਂ ਤੋਂ ਦੱਸਦੇ ਆ ਰਹੇ ਹਾਂ ਇਹੋ ਆਪਣੇ ਸੰਗਤ TV ਅਤੇ ਸੰਗਤ ਟਰੱਸਟ ਦੇ ਥਰੂ ਇਸ ਟਰੱਸਟ ਨੂੰ ਬਣਾਉਣ ਦਾ ਮਕਸਦ ਹੀ ਇਹੋ ਹੀ ਸੀ ਕਿ ਅਸੀਂ ਜਿਹੜੇ ਇਕੱਲੇ ਬੰਦੇ ਜਿਹੜੇ ਪ੍ਰਾਈਵੇਟ ਲਿਮਿਟਡ ਕੰਪਨੀਆਂ ਬਣਾ ਕੇ ਧਰਮ ਦੇ ਨਾਂ 'ਤੇ ਜਿਹੜੀ ਲੁੱਟ ਖਸੁੱਟ ਹੋਈ ਹੈ ਉਹਦੇ ਨਾਲ ਜੋ ਪੰਜਾਬ ਦਾ ਨੁਕਸਾਨ ਹੋਇਆ ਅਤੇ ਉਹੀ ਬਿਮਾਰੀ ਹੁਣ ਬਾਹਰਲੇ ਦੇਸ਼ਾਂ 'ਚ ਵੀ ਫੈਲ ਰਹੀ ਹੈ ਪੰਜਾਬ ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਕਿੱਡਾ ਵੱਡਾ ਇੱਕ ਮੈਂ ਕਹਿੰਦਾ ਇਹਦੀ ਤਾਂ ਕੋਈ ਪਰਮਾਤਮਾ ਹੀ ਉਹਦੀ ਸਜ਼ਾ ਕਰੂਗੇ ਜਿਹਨਾਂ ਨੇ ਸਜ਼ਾ ਦੇਵੇਗਾ ਜਿਹਨਾਂ ਨੇ ਧਰਮ ਦੇ ਨਾਂ 'ਤੇ ਇੱਕ ਧੰਦਾ ਬਣਾ ਕੇ ਪੂਰੇ ਪੰਜਾਬ ਦਾ ਜੋ ਮਾਹੌਲ ਸੀ ਜੋ ਤਰੱਕੀ ਸੀ ਜੋ ਇੱਕ ਸਟੇਟਸ ਸੀ ਉਹ ਤਹਿਸ਼ ਨਹਿਸ਼ ਕਰ ਦਿੱਤਾ ਜੀ ਸੋ ਜਿੱਥੇ ਇਹਦਾ ਸੰਗਤ ਟਰੱਸਟ ਦਾ ਮਕਸਦ ਹੀ ਇਹੋ ਸੀ ਕਿ ਜਿਹੜੇ ਵੀ ਆਪਣੇ ਸੱਚੇ ਸੁੱਚੇ ਇਨਸਾਨ ਸੰਗਤ ਰੂਪ ਦੇ ਵਿੱਚ ਸੰਗਤ ਹਰ ਪ੍ਰਭ ਵੱਸੇ ਜੀਓ ਪਰਮਾਤਮਾ ਸੱਚ ਦਾ ਦੂਸਰਾ ਨਾਮ ਪਰਮਾਤਮਾ ਹੈ ਸੋ ਸੰਗਤ ਰਸ ਦੇ ਵਿੱਚ ਅਸੀਂ ਇਹੋ ਹੀ ਕਹਿੰਦੇ ਕਿ ਜੇ ਜਿੰਨੇ ਵੀ ਸੱਚੇ ਸੁੱਚੇ ਇਨਸਾਨ ਆਪਣੀ ਕਿਰਤ ਕਮਾਈ ਲੇਖੇ ਲਾਉਣਾ ਚਾਹੁੰਦੇ ਨੇ ਇਹ ਉਹਨਾਂ ਦੀ ਕਮਾਈ ਦਾ ਸਦਕਾ ਹੀ ਹੈ ਕਿ ਅਸੀਂ ਕੋਈ ਸਾਡੀ ਆਪਣੀ ਟੀਮ ਨਹੀਂ ਹੈਗੀ ਉੱਥੇ ਜਿਹੜੀ ਜਾ ਕੇ ਲੰਗਰ ਚਲਾ ਰਹੀ ਹੈ ਅਸੀਂ ਸਿਰਫ ਪਿੱਕ ਕੀਤਾ ਕਿ ਜਿਹੜੀਆਂ ਲੰਗਰ ਚਲਾਉਣ ਵਾਲੀਆਂ ਸੰਸਥਾਵਾਂ ਨੇ ਹੁਣ ਦਾਸ ਉਹਨਾਂ ਦੇ ਨਾਲ ਵੀ ਪਿਛਲੇ 25-30 ਸਾਲ ਤੋਂ ਜੁੜੇ ਹੋਏ ਨੇ ਬਾਬਾ ਲਾਭ ਸਿੰਘ ਜੀ ਜਦੋਂ ਇੱਥੇ ਆਉਂਦੇ ਸੀ ਬਿਲਕੁਲ ਤੇ UK ਦੇ ਵਿੱਚ ਵੀ ਉਹ ਤੋਂ ਪਹਿਲਾਂ ਬਾਬਾ ਸੇਵਾ ਸਿੰਘ ਜੀ ਆ ਕੇ ਇੱਥੇ ਕੁਛ ਸੰਗਤਾਂ ਦੀ ਡਿਊਟੀ ਲਗਾ ਕੇ ਗਏ ਕਿ ਤੁਸੀਂ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਕਰਕੇ ਜੋ ਵੀ ਮਾਇਆ ਹੋਵੇ ਆਨੰਦਪੁਰ ਸਾਹਿਬ ਲੰਗਰਾਂ ਵਾਸਤੇ ਭੇਜਣੀ ਹੈ ਜੀ ਸੋ ਦਾਸ ਦੀ ਉਹਨਾਂ ਦੇ ਵਿੱਚ ਵੀ ਸੇਵਾ ਲੱਗੀ ਹੋਈ ਸੀ ਤੇ ਅਸੀਂ ਤੇ ਭਾਈ ਸਾਹਿਬ ਜੀ ਹੁਣੀ ਵੀ ਉਹਨਾਂ ਦੇ ਨਾਲ ਬੜਾ ਕੋਆਰਡੀਨੇਸ਼ਨ ਹੈ ਕੰਮ ਕਰਦੇ ਨੇ ਸੋ ਇਹ ਅਸੀਂ ਜਿਸ ਤਰ੍ਹਾਂ ਕੋਈ ਵੀ ਆਰਗੇਨਾਈਜੇਸ਼ਨ ਅਸੀਂ ਪਿੱਕ ਕਰਦੇ ਹਾਂ ਕਿ ਅਸੀਂ ਉਹਨਾਂ ਜੇ ਲੰਗਰ ਦੀ ਸੇਵਾ ਕਰਨੀ ਹੈ ਤੇ ਅਸੀਂ ਇੱਥੋਂ ਮਾਇਆ ਸੰਗਤਾਂ ਦੀ ਇਕੱਠੀ ਕਰਕੇ ਉਹਨਾਂ ਦੇ ਹਵਾਲੇ ਕਰ ਦਈਏ ਮੈਂ ਦੱਸਦਾ ਜਾਵਾਂ ਕਿ ਅਸੀਂ ਹਾਂ ਅੱਜ ਤੱਕ ਜਦੋਂ ਦੀ ਇਹ ਅਪੀਲ ਸ਼ੁਰੂ ਕੀਤੀ ਹੈ 1 ਕਰੋੜ ਤੋਂ ਜ਼ਿਆਦਾ ਰੁਪਇਆ ਅਸੀਂ ਉੱਥੇ ਲੰਗਰਾਂ ਵਾਸਤੇ ਉਸ ਸੰਸਥਾ ਨੂੰ ਭੇਜ ਚੁੱਕੇ ਹਾਂ ਜੋ ਸੰਗਤਾਂ ਦੀ ਮਾਇਆ ਸੀ ਅਸੀਂ ਤੇ ਇੱਕ ਵਿੱਚ ਮੀਡੀਆ ਜੀ ਇਸੇ ਤਰ੍ਹਾਂ ਜਿਹੜੇ ਮੈਡੀਕਲ ਦੀ ਵੀ ਉੱਥੇ ਬਹੁਤ ਜ਼ਰੂਰਤ ਹੈ ਕੈਂਪਾਂ ਦੇ ਵਿੱਚ ਮੈਡੀਕਲ ਵਾਸਤੇ ਗੁਰੂ ਨਾਨਕ ਸੁਪਰ ਸਪੈਸ਼ਲਿਟੀ ਹੋਸਪਿਟਲ ਜਿਹੜਾ ਕਿ ਨੀਲੀ 300 ਕਰੋੜ ਦੀ ਲਾਗਤ ਨਾਲ ਬਣਿਆ ਬਾਬਾ ਜਗਤਾਰ ਸਿੰਘ ਜੀ ਉਹ ਸਾਰੀ ਉਹਨਾਂ ਦੀ ਦੇਖ ਰੇਖ ਦੇ ਅੰਡਰ ਹੋਇਆ ਤੇ ਗਰੀਬਾਂ ਦੀ ਲਾਈਨ ਲੱਗੀ ਹੋਈ ਹੈ ਜਿੱਦਾਂ ਇੱਥੇ ਸਟੂਡੈਂਟਾਂ ਦੀ ਲਾਈਨ ਲੱਗੀ ਹੋਈ ਹੈ ਪੜ੍ਹਾਈ ਵਾਸਤੇ ਇਸੇ ਤਰ੍ਹਾਂ ਉੱਥੇ ਗਰੀਬਾਂ ਦੀ ਇਲਾਜ ਵਾਸਤੇ ਲਾਈਨ ਲੱਗੀ ਹੋਈ ਹੈ ਸੋ ਇਸ ਕਰਕੇ
ਅਸੀਂ ਆਪਣੀ ਕੋਈ ਟੀਮ ਜਾ ਕੇ ਉੱਥੇ ਦੋ ਬੱਸਾਂ ਲੈ ਕੇ ਟ੍ਰੀਟਮੈਂਟ ਕਰਨਾ ਸ਼ੁਰੂ ਕਰ ਦਈਏ, ਉਹ ਸੰਗਤ ਦਾ ਕਨਸੈਪਟ ਨਹੀਂ ਹੈ। ਸੰਗਤ ਦਾ ਸਾਡਾ ਕਨਸੈਪਟ ਹੈ ਕਿ ਜਿੰਨੇ ਵੀ ਲਾਈਕ ਮਾਈਂਡਡ ਧਰਮੀ ਬੰਦੇ ਹੈ ਉਹਨਾਂ ਨੂੰ ਨਾਲ ਜੋੜ ਕੇ, ਜਿਹੜਾ ਅਸੀਂ ਇਕੱਲੇ ਇਕੱਲੇ ਕੰਮ ਕਰ ਸਕਦੇ ਹਾਂ, ਇਕੱਲਾ ਇੱਕ ਦੋ ਗਿਆਰਾਂ ਜਦੋਂ ਅਸੀਂ ਇਕੱਠੇ ਹੋ ਜਾਂਦੇ ਸੰਗਤ ਰੂਪ ਦੇ ਵਿੱਚ, ਕੰਮ ਅਸੀਂ ਹਜ਼ਾਰਾਂ ਗੁਣਾ ਵੱਡਾ ਕਰ ਸਕਦੇ ਹਾਂ। ਉਹ ਮੈਡੀਕਲ ਦੀ ਏਡ ਵਾਸਤੇ ਵੀ ਅਸੀਂ ਉਹਨਾਂ ਦੇ ਨਾਲ ਇੱਕ ਤਰ੍ਹਾਂ ਦੀ ਪਾਰਟਨਰਸ਼ਿਪ ਅਲਾਇੰਸ ਕੀਤੀ ਹੈ। ਅਤੇ ਜਿਹੜਾ ਕਿ ਐਜੂਕੇਸ਼ਨ ਸਾਡਾ ਸਭ ਨਾਲੋਂ ਜ਼ਿਆਦਾ ਇੰਪੋਰਟੈਂਟ ਮੁੱਦਾ, ਉਹ ਤਾਂ ਡੇ ਵਨ ਤੋਂ ਸੰਗਤਾਂ ਨੇ ਦੇਖਿਆ ਕਿ ਸ਼ੁਰੂ ਤੋਂ ਜਦੋਂ ਦਾ ਸੰਗਤ ਟਰੱਸਟ ਸ਼ੁਰੂ ਹੋਇਆ, ਵੜੂ ਸਾਹਿਬ ਅਤੇ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ, ਦੋ ਔਰਗੇਨਾਈਜੇਸ਼ਨ ਜਿਹੜੀਆਂ ਡੇ ਵਨ ਤੋਂ ਇਹਨਾਂ ਦੇ ਇੱਕ ਤਰ੍ਹਾਂ ਦੇ ਫਾਊਂਡਰ ਟਰੱਸਟੀਜ਼ ਨੇ, ਸੋ ਉਹ ਤਾਂ ਨਾਲ ਹੈ ਹੀ ਨਹੀਂ। ਅਤੇ ਉਹਨਾਂ ਦੇ ਜਿਹੜੇ ਪ੍ਰੋਜੈਕਟ ਹੈ, ਅਸੀਂ ਆ ਰੀਬੂਟ ਪੰਜਾਬ ਦੇ ਵਿੱਚ ਅਸੀਂ ਅਪੀਲ ਸੰਗਤਾਂ ਨੂੰ ਕਰਦੇ ਹਾਂ ਕਿ ਬੱਚਿਆਂ ਨੂੰ ਸਪੋਂਸਰਸ਼ਿਪ ਜ਼ਰੂਰ ਕਰੋ। ਅਤੇ ਇਹਦਾ ਰਿਜ਼ਲਟ ਤੁਸੀਂ ਦੇਖ ਹੀ ਰਹੇ ਹੋ, ਲੰਗਰ ਸੇਵਾ ਬੜੀ ਖੂਬੀ ਨਾਲ ਹੋ ਰਹੀ ਹੈ, ਮੈਡੀਕਲ ਸੇਵਾ ਬਹੁਤ ਜ਼ਬਰਦਸਤ ਤਰੀਕੇ ਨਾਲ ਹੋ ਰਹੀ ਹੈ, ਅਤੇ ਬਾਕੀ ਦੇਖੋ ਜਿਹੜੀਆਂ ਹੋਰ ਉੱਥੇ ਸਹੂਲਤਾਂ ਜਿਹੜੀਆਂ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਜਿਸ ਤਰ੍ਹਾਂ ਟੈਂਟਾਂ ਦੀ ਸੇਵਾ ਹੈ, ਇੰਨੀ ਠੰਡ ਦੇ ਵਿੱਚ ਲੱਖਾਂ ਦੀ ਤਾਂ ਉੱਥੇ ਹੋਰ 26 ਜਨਵਰੀ ਵਾਸਤੇ ਹੋਰ ਆ ਰਹੀਆਂ ਨੇ ਹੁਣ। ਬਿਲਕੁਲ ਬਿਲਕੁਲ, ਸਾਨੂੰ ਅੱਜ ਹੀ ਉਹਨਾਂ ਦੀ ਸੂਚਨਾ ਆਈ ਹੈ, ਆਪਣੇ ਰਣਧੀਰ ਸਿੰਘ ਜੀ ਹੁਣੀ ਕਹਿ ਰਹੇ ਸੀ ਕਿ ਅਸੀਂ ਹੋ ਸਕਦਾ ਹੋਰ ਟੈਂਟਾਂ ਦੀ ਜੇ ਜ਼ਰੂਰਤ ਪੈ ਜਾਏ ਤਾਂ ਅਸੀਂ ਇੱਧਰੋਂ ਕਿਹਾ ਵੀ ਜਿੰਨੇ ਵੀ ਟੈਂਟ, ਕਿਉਂਕਿ ਹੋ ਸਕਦਾ ਕਿ ਸੰਘਰਸ਼ ਤੋਂ ਬਾਅਦ ਉਹ ਟੈਂਟਾਂ ਦੀ ਕੋਈ ਸਾਡੇ ਲਈ ਵੈਲਿਊ ਨਾ ਰਹੇ, ਪਰ ਜੋ ਇਸ ਵੇਲੇ ਜ਼ਰੂਰਤ ਹੈ ਕਿ ਸੰਗਤਾਂ ਉੱਥੇ ਆਉਣ, ਆਪਣਾ ਘਰ ਬਾਰ ਛੱਡ ਕੇ ਪਤਾ ਨਹੀਂ ਦੋ ਦੋ ਮਹੀਨੇ ਤੋਂ ਉੱਥੇ ਬੈਠੀਆਂ, ਅਤੇ ਉਹਨਾਂ ਦੀ ਉੱਥੇ ਪ੍ਰੋਟੈਕਸ਼ਨ ਜਿਹੜੀਆਂ ਸਹੂਲਤਾਂ, ਉਹ ਸਾਡਾ ਇੱਕ ਇੱਕ ਮੋਰਲ ਸਾਡੀ ਡਿਊਟੀ ਬਣ ਜਾਂਦੀ ਹੈ ਕਿ ਅਸੀਂ ਉਹਦੇ 'ਚ ਯੋਗਦਾਨ ਪਾਈਏ। ਸੋ ਇਹ ਸੰਗਤਾਂ ਸਭ ਕੁਛ ਦੇਖ ਰਹੀਆਂ ਨੇ ਅਤੇ ਬਹੁਤ ਵਧੀਆ ਤਰੀਕੇ ਨਾਲ ਸਭ ਕੁਛ ਹੋ ਰਿਹਾ ਹੈ। ਜੀ ਜੀ, ਬੇਨਤੀ ਹੈ ਕਿ ਅੱਗੇ ਪਤਾ ਨਹੀਂ ਇਹ ਸੰਘਰਸ਼ ਕਿੰਨਾ ਲੰਮਾ ਚੱਲਣਾ ਹੈ, ਅਤੇ ਤੁਸੀਂ ਇਹਦੇ ਵਿੱਚ ਜਿੰਨਾ ਵੀ ਆਪਣਾ ਵੱਧ ਚੜ੍ਹ ਕੇ ਹਿੱਸਾ ਪਾ ਸਕਦੇ ਹੋ, ਸਪੋਰਟ ਕਰ ਸਕਦੇ ਹੋ। ਜੀ, ਹੈਗਾ ਕਿ ਜਿਹੜਾ ਹੁਣ ਸੰਘਰਸ਼ ਦੇਖੋ, ਜਿਹੜੇ ਉੱਥੇ ਬਾਰਡਰ ਤੇ ਜਾ ਕੇ ਬੈਠੇ ਨੇ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਹੜੇ ਪਰਿਵਾਰਾਂ ਦੇ ਕਿਸਾਨ ਭਰਾ ਸ਼ਹੀਦ ਹੋ ਗਏ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਬਿਲਕੁਲ, ਜਿਹੜੇ ਉਹ ਸ਼ਹੀਦ ਪਰਿਵਾਰਾਂ ਨੂੰ ਹੁਣ ਅੱਗੇ ਸਾਹਮਣਾ, ਹੁਣ ਜਿਹਨਾਂ ਦੇ ਬੱਚੇ ਜੀ ਉਹਨਾਂ ਤੋਂ 100 ਪਰਿਵਾਰ ਦਾ, ਜੇ 100 ਬੱਚਾ ਵੀ ਅਸੀਂ ਕਲਗੀਧਰ ਟਰੱਸਟ ਦੇ ਵਿੱਚ ਲੈਂਦੇ ਹਾਂ, 100 ਬੱਚੇ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਅਗਲੇ 12 ਸਾਲਾਂ ਦੀ ਜ਼ਿੰਮੇਵਾਰੀ ਹੈ। ਉਹ ਜਿਹੜੀ ਤੁਹਾਡੀ ਮਾਇਆ ਇਸ ਵੇਲੇ ਟੈਂਟਾਂ ਲਈ ਚਲ ਗਈ, ਉਹ ਤੇ ਚਲੋ ਮਹੀਨੇ ਦੋ ਮਹੀਨੇ ਦੀ ਸੇਵਾ ਖਤਮ ਹੋ ਗਈ, ਪਰ ਜਿਹੜੀ ਇਹ ਕਮਿਟਮੈਂਟ ਹੈ 12 ਸਾਲ ਤੱਕ ਉਹਨਾਂ ਦੀ ਪੜ੍ਹਾਈ ਦੀ ਕਮਿਟਮੈਂਟ ਲੈਣੀ, ਉਹਨਾਂ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਅਕੈਡਮੀਆਂ 'ਚ ਨੌਕਰੀ ਦੇ ਜੋ ਪ੍ਰੋਮਿਸ ਕੀਤਾ ਹੈ, ਇਹ ਜਿੰਨੀਆਂ ਵੀ ਸੇਵਾਵਾਂ ਹੈਗੀਆਂ, ਜਿੰਨੀਆਂ ਵੀ ਇਹ ਅਕੈਡਮੀਆਂ ਪਿੰਡਾਂ ਦੇ ਵਿੱਚ, ਕੋਈ ਇਹ ਬਿਜ਼ਨਸ ਕਰਨ ਲਈ ਨਹੀਂ ਬਾਬਾ ਜੀ ਨੇ ਚਲਾਈਆਂ, ਬਾਬਾ ਜੀ ਦਾ ਮਿਸ਼ਨ ਹੀ ਸੀਗਾ ਧਰਮ ਪ੍ਰਚਾਰ ਤੇ ਪੰਜਾਬ ਦੀ ਤਰੱਕੀ ਤੇ ਖਾਲਸੇ ਦਾ ਬੋਲਬਾਲਾ, ਜੇ ਉਸ ਮਿਸ਼ਨ ਦੇ ਉੱਤੇ ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਹੈ, ਹੋ ਰਿਹਾ ਹੈ ਸਿਰਫ ਸੰਗਤਾਂ ਦੇ ਸਹਿਯੋਗ ਦੇ ਨਾਲ, ਇੱਥੇ ਸੰਗਤਾਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਦੇ ਨਾਲ ਬਾਬਾ ਜੀ ਨੂੰ ਵੀ ਜਦੋਂ ਮੌਕਾ ਮਿਲੇ ਜ਼ਰੂਰ ਮਿਲੋ, ਬੜੂ ਸਾਹਿਬ ਜਾਂ ਮੋਹਾਲੀ ਨੇ ਚੰਡੀਗੜ੍ਹ, ਤੇ ਇਹਦੇ ਵਿੱਚ ਆਪਣਾ ਹਿੱਸਾ ਜਿਸ ਤਰੀਕੇ ਨਾਲ ਵੀ ਪਾ ਸਕਦੇ ਹੋ। ਇਸ ਵੇਲੇ ਸੰਸਥਾ 50 ਕਰੋੜ ਤੋਂ ਜ਼ਿਆਦਾ ਕਰਜ਼ਾ ਲੈ ਕੇ ਆਪਣੇ ਮਿਸ਼ਨ ਪੂਰੇ ਕਰ ਰਹੇ ਨੇ, ਪਰ ਜਿਹੜੀਆਂ ਕਿਸ਼ਤਾਂ ਜਾ ਰਹੀਆਂ ਉਹ ਵੀ ਸੰਗਤਾਂ ਦੇ ਸਹਿਯੋਗ ਜਾ ਰਹੀਆਂ। ਬਿਲਕੁਲ, ਕੋਸ਼ਿਸ਼ ਕਰੋ ਕਿ ਇਹ ਜਿਹੜਾ ਲੋਨ ਹੈ ਇੱਕਦਮ ਇਹ ਖਤਮ ਹੋ ਜਾਏ, ਤਾਂ ਕਿ ਬਾਬਾ ਜੀ ਕਹਿੰਦੇ ਕਿ ਜਿਸ ਦਿਨ ਸਾਡਾ ਲੋਨ ਖਤਮ ਹੋ ਗਿਆ ਅਸੀਂ 10,000 ਬੱਚੇ ਹੋਰ ਫ੍ਰੀ ਅਸੀਂ ਲੈ ਲਾਂਗੇ, ਸਕੂਲ ਜਿੰਨੇ ਹੋਰ ਚਾਹੀਦੇ ਉਹ ਬਣਾਵਾਂਗੇ। ਜੀ, ਸੋ ਇਹ ਅਪੀਲ ਸੰਗਤਾਂ 'ਚ ਅਸੀਂ ਵਾਰ ਵਾਰ ਕਰਦੇ ਹਾਂ ਵੀ ਜੇ ਤੁਸੀਂ ਆਲਰੇਡੀ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ, ਤੇ ਇਸ ਮਿਸ਼ਨ ਨੂੰ ਤੁਸੀਂ ਆਪਣਾ ਮਿਸ਼ਨ ਸਮਝ ਕੇ ਘਰ ਘਰ ਪਹੁੰਚਾਓ, ਤੇ ਤਾਂ ਕਿ ਇਹਦਾ ਕੰਸਟਰਕਟਿਵ ਯੂਜ਼ ਹੋ ਸਕੇ ਸਾਰੀ ਮਾਇਆ। ਜੀ ਬਿਲਕੁਲ ਜੀ, ਅਟਵਾਲ ਜੀ ਉਮੀਦ ਹੈ ਜੀ ਜੋ ਸਾਡੀ ਸੰਗਤ ਹੈ, ਸਾਡੀ ਆਡੀਅੰਸ ਹੈ, ਉਹ ਤੁਹਾਡੀ ਇਹਨਾਂ ਫਰਦਰ ਗੱਲਾਂ ਨੂੰ ਵੀ ਅੱਗੇ ਵਿਚਾਰੇਗੀ, ਸੋ ਇਹ ਸਾਨੂੰ ਉਮੀਦ ਹੈ ਜੀ। ਤੇ ਅਸੀਂ ਪਰਸਨਲੀ ਸਾਡੀ ਮਨੋ ਇਹ ਕਾਮਨਾ ਹੈਗੀ ਹੈ ਕਿ ਜੋ ਵੀ ਕਿਸਾਨਾਂ ਦੇ ਜੋ ਸਰਕਾਰਾਂ ਦਾ ਜੋ ਕਲੈਸ਼ ਹੈ, ਇਹ ਬੜਾ ਮੰਦਭਾਗਾ ਹੈਗਾ ਆ, ਇਹ ਕਿਸੇ ਨਾ ਕਿਸੇ ਤਰੀਕੇ ਸੋਲਵ ਹੋ ਜਾਏ। ਬਿਲਕੁਲ, ਸਾਡੀ ਵੀ ਇਹੀ ਉਮੀਦ ਹੈਗੀ ਹੈ, ਲੋਕ ਜੋ ਹੈ ਸੁੱਖੀ ਸਾਂਦੀ ਆਪਣੇ ਆਪਣੇ ਘਰਾਂ ਨੂੰ ਜੋ ਹੈ ਉਹ ਪਰਤਣ, ਹੈ ਨਾ ਜੀ। ਪਰ ਜਿਸ ਤਰ੍ਹਾਂ ਤੁਸੀਂ ਕਿਹਾ, ਸੰਘਰਸ਼ ਅੱਗੇ ਲੰਬਾ ਵੀ ਚੱਲ ਸਕਦਾ, ਤੁਸੀਂ ਸਹਿਯੋਗ ਦੀ ਵੀ ਅਪੀਲ ਕੀਤੀ ਆ ਲੋਕਾਂ ਨੂੰ ਕਿ ਤੁਸੀਂ ਜੋ ਹੈ ਉਹਨਾਂ ਦਾ ਸਹਿਯੋਗ ਕਰੋ ਕਿ ਜਿਹੜੇ ਉੱਥੇ ਸੜਕਾਂ ਤੇ ਬੈਠੇ ਨੇ। ਸੋ ਉਮੀਦ ਹੈ ਜੀ ਸਾਡੀ ਆਡੀਅੰਸ ਉਹਨਾਂ ਤੇ ਕਹਿੰਦੇ ਫੁੱਲ ਚੜਾਏਗੀ ਤੁਹਾਡੀਆਂ ਗੱਲਾਂ ਤੇ। ਸੋ ਅਟਵਾਲ ਜੀ ਬਹੁਤ ਬਹੁਤ ਧੰਨਵਾਦ ਅੱਜ ਦੇ ਐਪੀਸੋਡ ਦੇ ਵਿੱਚ ਸਾਡੇ ਨਾਲ ਜੁੜਨ ਦੇ ਲਈ। ਸੋ ਜੀ ਦੋਸਤੋ, ਇਹ ਸੀ ਸਾਡਾ ਅੱਜ ਦਾ ਐਪੀਸੋਡ। ਸਾਨੂੰ ਅੱਜ ਦੇ ਐਪੀਸੋਡ ਦੀ ਆਪਣੀ ਫੀਡਬੈਕ ਸਾਨੂੰ ਜ਼ਰੂਰ ਪਹੁੰਚਾਇਓ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਸਾਡਾ ਅੱਜ ਦਾ ਇਹ ਐਪੀਸੋਡ। ਸੋ ਅਗਲੇ ਐਪੀਸੋਡ ਦੇ ਵਿੱਚ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ, ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।